ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪੰਜਾਬ ਦੇ ਚੈਨਲ 'ਤੇ ਥੋੜ੍ਹਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਪੂਰੀ ਉਮੀਦ ਹੈ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸੱਤੀ ਵੇਚਣ ਜਾ ਰਹੇ ਅੱਜ ਆਪਣੀ ਕਣਕ। ਸ਼ੁਕਰ ਹੈ ਇਹਦਾ ਕੋਈ ਬਾਰੀ ਆ ਗਈ ਹੈ। ਐਤਕੀ ਤਾਂ ਬਹੁਤ ਜ਼ਿਆਦਾ ਔਖਾ ਰਿਹਾ ਜੀ, ਅਤੇ ਕਿਉਂਕਿ ਮੀਂਹ ਪਈ ਗਿਆ। ਹਰ ਸਾਲ ਕਣਕ ਸ਼ੈੱਡ ਥੱਲੇ ਹੁੰਦੀ ਹੈ, ਕਦੇ ਕਣੀ ਨਹੀਂ ਆਈ। ਇਸ ਸਾਲ ਕਣਕ ਸੀ ਜਿਹੜੀ ਬਾਹਰ ਸੀ, ਕਿਉਂਕਿ ਸ਼ੈੱਡ ਦੇ ਵਿੱਚ ਆਪਾਂ ਆਪਣਾ ਸਮਾਨ ਰੱਖ ਲਿਆ, ਅਤੇ ਬਹੁਤ ਜ਼ਿਆਦਾ ਔਖਾ ਹੋਇਆ। ਰੱਬ, ਰੋਜ਼ ਹੀ ਮੀਂਹ, ਰੋਜ਼ ਹੀ ਕਣੀਆਂ, ਰੋਜ਼ ਹੀ ਮੀਂਹ। ਹੁਣ ਉੱਥੇ ਜਾ ਕੇ ਪਤਾ ਲੱਗੂਗਾ ਵੀ ਕਣਕ ਜਦੋਂ ਮੰਡੀ 'ਚ ਸਿੱਟੀ, ਵੀ ਇਹਦੇ ਵਿੱਚੋਂ ਕੋਈ ਹਾਲ ਖਰਾਬ ਤਾਂ ਨਹੀਂ ਹੋਈ ਹੈਗੀ। ਅਤੇ ਚਲੋ ਕੋਈ ਗੱਲ ਨਹੀਂ, ਇਹ ਇੱਥੇ ਆਪਣਾ ਡੂੰਘਾ ਥਾਂ, ਇੱਥੇ ਰੋੜੇ ਰੱਖੇ ਹੋਏ ਨੇ। ਇਸ ਤਰ੍ਹਾਂ ਹੀ ਗੱਡੀ ਇਹਦੇ ਉੱਪਰ ਦੀ ਲੰਘਾਉਂਦੇ ਹਾਂ, ਟਰੈਕਟਰ ਟਰਾਲੀ ਵੀ ਇਹਦੇ ਉੱਪਰ ਦੀ ਲੰਘਦਾ ਹੈਗਾ। ਅਤੇ ਚਲੋ ਅੱਜ ਆਪਣੀ ਕਣਕ ਤੋਲ ਜੂ ਜੀ, ਫਿਰ ਦੇਖਦੇ ਹਾਂ ਪੱਲੀਆਂ ਪੁੱਲੀਆਂ ਲਾ ਕੇ ਜਿਹੜੀ ਦੂਜੀ ਕਣਕ, ਉਹਨੂੰ 2-3 ਦਿਨਾਂ ਦੀ ਧੁੱਪ ਲਵਾ ਕੇ ਫਿਰ ਉਹਨੂੰ ਆਪਾਂ ਪਾ ਲਾਂਗੇ ਇਹਦੇ ਵਿੱਚ, ਢੋਲਾਂ ਦੇ ਵਿੱਚ ਪਾ ਲਾਂਗੇ। ਚਲੋ ਕੰਮ ਨਿਬੜ ਜੂ, ਤੂੜੀ ਵਾਲਾ ਇੱਥੇ ਕਿ ਆਪਣਾ ਕੰਮ ਹੈ ਹੀ ਨਹੀਂ। ਤੂੜੀ ਆਪਣੇ ਕੋਲ ਕਹੀ ਹੈਗੀ, ਜੇ ਘੱਟੀ ਵਧੀ ਮਾੜੀ ਮੋਟੀ ਮੁੱਲ ਲੈ ਲਾਂਗੇ। ਰੇਟ ਤੂੜੀ ਦਾ ਬਿਲਕੁਲ ਵੀ ਨਹੀਂ ਹੈਗਾ, ਸਰਦੀਆਂ 'ਚ ਵੀ ਪਿੱਛੇ ਹੈ ਨਹੀਂ ਸੀ ਰੇਟ, ਇਸ ਕਰਕੇ ਵੇਚੀ ਨਹੀਂ ਸੀ। ਪਤਾ ਸੀ ਜੀ ਵੀ ਉੱਥੇ ਸਮਾਨ ਰੱਖਣਾ ਹੈਗਾ, ਇਸ ਕਰਕੇ ਵੇਚੀ ਨਹੀਂ। ਚਲੋ ਅੱਜ ਕਣਕ ਹੈ ਜਿਹੜੀ ਤੁਲ ਜੂਗੀ। ਲਓ ਜੀ, ਜਿਹੜਾ ਟਾਈਮ ਹੈ 1:15 ਦਾ ਹੋ ਗਿਆ। ਹੁਣ ਤੱਕ ਅਸੀਂ 2 ਵੀਡੀਓ ਬਣਾ ਚੁੱਕੇ ਹਾਂ, ਕਾਫੀ ਜ਼ਿਆਦਾ ਰੀਲਸ ਬਣਾ ਚੁੱਕੇ ਹਾਂਗੇ, ਪਰ 1 ਸੂਟ 'ਚ ਹੀ ਬਣੀ ਜਾਂਦੀਆਂ ਨੇ। ਬਹੁਤ ਔਖਾ ਲੱਗਦਾ 12-12 ਸੂਟ ਚੇਂਜ ਕਰ ਲਈ ਨਾ। ਅਤੇ ਇੱਕ ਐਵੇਂ ਵੀ ਹੁੰਦਾ ਹੈ ਨਾ, ਜਿਵੇਂ ਵੀ ਆਪਾਂ ਕਿਸੇ ਬਾਹਰ ਆਪਣਾ ਕੋਈ ਬੁਟੀਕ ਹੈ, ਆਪਣੀ ਸ਼ੋਪ ਹੈ, ਆਪਾਂ ਉੱਥੇ ਜਾਂਦੇ ਹਾਂਗੇ। ਉੱਥੇ ਜਾ ਕੇ ਆਪਾਂ ਸਵੇਰੇ ਕੰਮ ਕਰਕੇ ਘਰ ਦੇ ਚਲੇ ਜਾਂਦੇ ਹਾਂ, ਵੀ ਉੱਥੇ ਆਰਾਮ ਦੇ ਨਾਲ ਆਪਾਂ ਵਧੀਆ ਵਧੀਆ ਬਣ ਕੇ ਰਹਿੰਦੇ, ਕਿੰਨੀ ਮਰਜ਼ੀ ਵੀਡੀਓ ਬਣਾਈ ਜਾਈਏ। ਜਦੋਂ ਆਪਾਂ ਘਰੇ ਹਾਂ ਨਾ, ਘਰੇ ਰਹਿ ਕੇ ਆਪਾਂ ਸੋਹਣਾ ਸੂਟ ਪਾ ਕੇ ਕੰਮ ਹੀ ਨਹੀਂ ਕਰ ਸਕਦੇ। ਦੁਪਹਿਰ ਦਾ ਕਿਚਨ ਦਾ ਵੀ ਕੰਮ ਕਰਨਾ ਹੁੰਦਾ, ਬਸ ਅਸੀਂ ਮੇਰੇ ਸੂਟ ਹਾਲ ਖਰਾਬ ਹੋ ਜਾਂਦੇ ਨੇ। ਫਿਰ ਜੇ ਉਹ ਹੈ ਨਾ, ਜਿਹੜੇ ਆਪਾਂ ਘਰੇ ਗਰਮੀ ਵਾਲੇ ਕੱਪੜੇ ਪਾਉਂਦੇ, ਉਹਦੇ 'ਚ ਹੋ ਜਾਂਦੇ ਨੇ ਧੋ ਧੋ ਕੇ, ਵੀ ਬਹੁਤ ਜ਼ਿਆਦਾ ਧੋ ਪੈਂਦੇ ਨੇ ਉਹਦੇ ਉੱਪਰ। ਅਤੇ ਫਿਰ ਨਾ ਉਹ ਇਸ ਤਰ੍ਹਾਂ ਵੀ ਪਾ ਕੇ ਆਪਾਂ ਬਾਜ਼ਾਰ ਨੂੰ ਤੁਰ ਸਕਦੇ ਹਾਂ। ਜੇ ਆਪਾਂ ਨਵੇਂ ਕੱਪੜੇ ਪਾ ਕੇ ਰੱਖਦੇ ਹਾਂ, ਫਿਰ ਕੋਈ ਮੱਝਾਂ ਨੂੰ ਸੰਨੀ ਸੁੰਨੀ ਕਰਨੀ, ਦੁਪਹਿਰ ਦੀ ਰੋਟੀ ਬਣਾਉਣੀ, ਕੋਈ ਹੋਰ ਕੰਮ ਕਰਨਾ, ਫਿਰ ਉਹ ਵੀ ਗੰਦੇ ਹੋ ਜਾਂਦੇ ਨੇ। ਕੀ ਕਰੀਏ ਜੀ, ਹੁਣ ਪੌਣਾ 1 ਦਾ ਟਾਈਮ ਹੋ ਗਿਆ, ਆਪਾਂ ਰੋਟੀ ਸਬਜ਼ੀ ਦੀ ਤਿਆਰੀ ਕਰਦੇ ਹਾਂ। ਦੇਸੀ ਨੂੰ ਕਿਹਾ ਵੀ ਕੱਦੂ ਚੱਕ ਲਿਆ, ਕੱਦੂ ਕੁੱਦੂ ਚੀਰ ਲਏ, ਅੱਜ ਆਪਾਂ ਬਣਾਵਾਂਗੇ ਦੇਸੀ ਕੱਦੂ। ਸਾਡੀ ਬੋਲੀ ਦੇ ਵਿੱਚ ਕੱਦੂ ਆ, ਤੁਸੀਂ ਉਹਨੂੰ ਘੀਆ ਕਹਿੰਦੇ ਹੋਵੋਗੇ। ਤੁਸੀਂ ਕਈ ਭੈਣ ਭਾਈ ਜਿਹੜੇ ਜਿਹਨੂੰ ਅਸੀਂ ਪੇਠਾ ਕਹਿੰਦੇ, ਉਹਨੂੰ ਕੱਦੂ ਕਹਿੰਦੇ ਨੇ। ਬੋਲੀ ਦਾ ਫਰਕ ਹੈ ਜੀ ਮਾਲਵੇ ਵਾਲਿਆਂ ਦੀ ਦਾ, ਠੀਕ ਹੈ, ਮਾਲਵੇ ਦੀ ਬੋਲੀ ਦਾ, ਅਤੇ ਹੋਰ ਜਿਵੇਂ ਮਾਝੇ ਦੁਆਬੇ ਦੀ ਬੋਲੀ ਦਾ ਹਮੇਸ਼ਾ ਫਰਕ ਹੁੰਦਾ। ਉੱਤੋਂ ਪੱਖਾ ਹਵਾ ਸਿੱਟੀ ਜਾਂਦਾ, ਕਹਿੰਦਾ ਵੀ ਸੌਂ ਜਾਓ, ਬਿੰਦ ਝੱਟ ਰੈਸਟ ਕਰ ਲਓ। ਅਤੇ ਅਜੇ ਹੁਣ ਇਸ ਟਾਈਮ ਘੱਟ ਆਊਗੀ ਨੀਂਦ, ਹੈ ਨਾ, ਸਵੇਰ ਦੀ ਰੋਟੀ ਖਾ ਕੇ ਬਹੁਤ ਨੇਸਤੀ ਹੁੰਦੀ ਹੈ, ਉਦੋਂ ਐਂ ਲੱਗੂ ਵੀ ਡਿੱਗ ਜਾਈਏ, ਬਸ ਪੈ ਜਾਈਏ, ਕੁਛ ਨਾ ਕਰੀਏ। ਚਲੋ ਦੇਖਦੇ ਹਾਂ ਜੀ, ਚੀਕ ਲਈਏ ਕੱਦੂ ਕੁੱਦੂ, ਸਬਜ਼ੀ ਸੁਬਜ਼ੀ ਬਣਾਉਣੇ ਆ, ਅਤੇ ਅੱਜ ਆਪਣੀ ਕਣਕ ਵੀ ਤੁਲ ਜੂਗੀ। ਮਾਸਟਰ ਜੀ ਤੋਂ ਵੀ ਪਾਰਟੀ ਲਵਾਂਗੇ, ਫਿਰ ਲੈ ਕੇ ਆਉਣਗੇ ਕੁਛ ਨਾ ਕੁਛ। ਅਤੇ ਤੁਸੀਂ ਜ਼ਰੂਰ ਦੱਸਿਓ ਵੀ ਜਦੋਂ ਤੁਹਾਡੀ ਫਸਲ ਵਿਕਦੀ ਹੈ, ਹੈ ਨਾ, ਤੁਸੀਂ ਕਣਕ ਜਾਂ ਜੀਰੀ ਵੇਚ ਕੇ ਆਉਂਦੇ ਹੋ, ਤੁਹਾਡੇ ਘਰ ਦੇ ਵਿੱਚ ਖਾਣ ਨੂੰ ਕੀ ਆਉਂਦਾ? ਜਦੋਂ ਅਸੀਂ ਬਚਪਨ ਦੇ ਵਿੱਚ ਹੈ ਨਾ, ਮੇਰੇ ਪਾਪਾ ਫਸਲ ਵੇਚ ਕੇ ਆਉਂਦੇ, ਇੱਕ ਤਾਂ ਸਾਡੇ ਘਰ ਦੇ ਵਿੱਚ ਉਹ ਪਕੌੜੇ ਹੁੰਦੇ, ਉੱਪਰੋਂ ਤੋਂ ਉਹਦੇ ਛਿੱਟੀ ਛਿੱਟੀ ਖੰਡ ਜੀ ਲੱਗੀ ਹੁੰਦੀ, ਵਿੱਚ ਉਹਦੇ ਬੇਸਣ ਹੁੰਦਾ, ਇੱਕ ਤਾਂ ਸਾਡੇ ਘਰ ਉਹ ਪਕੌੜੇ ਆਉਂਦੇ ਹੁੰਦੇ, ਇੱਕ ਆਉਂਦੀਆਂ ਹੁੰਦੀਆਂ ਜਲੇਬੀਆਂ, 2 ਚੀਜ਼ਾਂ ਸਾਡੇ ਘਰ ਆਉਂਦੀਆਂ ਹੁੰਦੀਆਂ। ਹੁਣ ਸਾਡੇ ਘਰ ਦੇ ਵਿੱਚ ਆਉਂਦਾ ਜਾਂ ਬੇਸਣ ਦੇ ਲੱਡੂ, ਜਾਂ ਮਾਸਟਰ ਜੀ ਟਿੱਕੀਆਂ ਸਮੋਸੇ ਇਹੋ ਜਿਹਾ ਕੁਛ ਲੈ ਆਉਂਦੇ ਨੇ। ਬਾਕੀ ਤੁਸੀਂ ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਜਦੋਂ ਤੁਹਾਡੇ ਫਸਲ ਵੀ ਵਿਕਦੀ ਹੈਗੀ ਤਾਂ ਤੁਸੀਂ ਕੀ ਲੈ ਕੇ ਆਉਂਦੇ ਹੋ। ਹੁਣ ਉਹ ਟਾਈਮ ਦੇ ਹਿਸਾਬ ਨਾਲ ਹੈ ਨਾ, ਬੱਚੇ ਕਹਿੰਦੇ ਨੇ ਵੀ ਪੀਜ਼ਾ ਲਿਆ ਦਿਓ, ਬਰਗਰ ਲਿਆ ਦਿਓ, ਇਸ ਤਰ੍ਹਾਂ ਦਾ ਕੁਛ। ਉਦੋਂ ਸਾਨੂੰ ਤਾਂ ਵਿਚਾਰਿਆਂ ਨੂੰ ਪਕੌੜੇ ਮਿਲਦੇ ਹੁੰਦੇ, ਇੱਕ ਜਲੇਬੀਆਂ ਵੀ ਪਾਪਾ ਫਸਲ ਵੇਚ ਕੇ ਨੇ, ਪਕੌੜੇ ਅਤੇ ਜਲੇਬੀਆਂ, ਉਹ ਪਕੌੜੇ ਹੁੰਦੇ ਖੰਡ ਵਾਲੇ, ਜਿਨ੍ਹਾਂ ਜਿਨ੍ਹਾਂ ਨੇ ਉਹ ਖਾਧੇ ਨੇ ਜ਼ਰੂਰ ਦੱਸਿਓ ਜੀ। ਮੈਨੂੰ ਨਹੀਂ ਪਤਾ ਵੀ ਹੁਣ ਉਹ ਮਿਲਦੇ ਨੇ ਜਾਂ ਨਾ ਮਿਲਦੇ ਨੇ। ਮਿਲਦੇ ਨੇ ਜੈਸੇ ਪਕੌੜੇ ਉਹ ਦੁਕਾਨਾਂ 'ਤੇ ਹੋਣਾ ਹੈ, ਮਿਲਦੇ ਨੇ।
ਉਹ ਹੁੰਦੇ ਖੰਡ ਵਾਲੇ ਉੱਤੇ ਖੰਡ ਲੱਗੀ ਹੁੰਦੀ ਵਿੱਚ ਉਹਨੇ ਬੇਸਨ ਜਿਹਾ ਹੁੰਦਾ ਹਾਂ ਕੀ ਕਹਿੰਦੇ ਹੁੰਦੇ ਉਹਨੂੰ ਮੋਰ ਦੀਆਂ ਮਿਠਾਈਆਂ ਹੁੰਦੀਆਂ ਸੀ ਉਹ ਜੇ ਕਹਿੰਦੇ ਵੀ ਕਿਹੜੇ ਪਕੌੜੇ ਰਹਿ ਗਏ ਮੋਰ ਦੀਆਂ ਮਿਠਾਈਆਂ ਮਾਸਟਰ ਜੀ ਤਾਂ ਪਹਿਲਾਂ ਅਜੇ ਸਕੂਲ ਚ ਨੇ ਜੇ ਸੱਤੀ ਉੱਥੇ ਉਹਨੂੰ ਕਿਹਾ ਵੀ ਭਾਈ ਤੂੰ ਪੱਖਾ ਪੁੱਖਾ ਲਵਾ ਲੈ ਜਦੋਂ ਬੋਰੀਆਂ ਬੁੜੀਆਂ ਭਰਨਗੇ ਗਿਣਤੀ ਕਰਨਗੇ ਜਦੋਂ ਚਲੇ ਜਾਣਗੇ ਆਪਾਂ ਵੀਡੀਓ ਬੁੜੀਆਂ ਦੋ ਤਿੰਨ ਬਣਾ ਦਿੱਤੀਆਂ ਨੇ ਹਾਂ ਭੈਣ ਜੀ ਤੁਸੀਂ ਲੈਸ ਲਾ ਲਓ ਤੇ ਲਾਈਟ ਦਾ ਕੱਟ ਅਜੇ ਬਣੇ ਹੋਏ ਨੇ ਜੀ ਲੈਸਾਂ ਨਹੀਂ ਲੱਗ ਰਹੀਆਂ ਚੁੰਨੀਆਂ ਨੂੰ ਕਿਉਂਕਿ ਲਾਈਟ ਨਹੀਂ ਆਉਂਦੀ ਹੈਗੀ ਲੈਸਾਂ ਬਸ ਹੱਥ ਵਾਲੀ ਮਸ਼ੀਨ 'ਤੇ ਜਿੰਨੀਆਂ ਕੁ ਲੱਗਦੀਆਂ ਨੇ ਉਨੀਆਂ ਕੁ ਲਾ ਰਿਹਾ ਅਤੇ ਸੁਨਾਮ 'ਚ ਤਾਂ ਹੁੰਦੀ ਹੈਗੀ ਲਾਈਟ ਫਿਰ ਮੈਂ ਟੇਲਰ ਨੂੰ ਕੱਲ੍ਹ ਫਲਾ ਕੇ ਆਈ ਹਾਂ ਕਾਫੀ ਚੁੰਨੀਆਂ ਭਾਈ ਤੁਸੀਂ ਲਾ ਦਿਆ ਕਰੋ ਕਿਉਂਕਿ ਹੱਥ 'ਤੇ ਆਪਾਂ ਕਿੰਨੀਆਂ ਕੁ ਚੁੰਨੀਆਂ ਨੂੰ ਲਾ ਸਕਦੇ ਹਾਂ ਨਾ ਅਤੇ ਵਿੱਚ ਦੀ ਮੈਂ ਬੰਦ ਕਰਵਾ ਦਿੰਦੀ ਹਾਂ ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਆ ਸੂਟਾਂ ਦੀ ਵੀ ਭਾਈ ਤੁਹਾਡੀ ਆਵਾਜ਼ ਆਉਂਦੀ ਹੈ ਤੁਹਾਡੀ ਆਵਾਜ਼ ਆਉਂਦੀ ਆ ਵਿੱਚ ਦੀ ਇਹ ਕੁੜੀ ਨੂੰ ਵੀ ਕੰਮ ਰਹਿੰਦਾ ਹੈਗਾ ਬੁਟੀਕ ਦਾ ਕੰਮ ਤੁਹਾਨੂੰ ਪਤਾ ਹੀ ਹੈ ਵੱਡਾ ਜ਼ਿਆਦਾ ਹੁੰਦਾ ਹੈ ਨਾਲ ਮਿਲ ਕੇ ਟਾਈਮ ਪਾਸ ਹੋ ਜਾਊਗਾ ਵਧੀਆ ਹੋ ਜਾਊਗਾ ਇੰਨੇ ਆਪਣਾ ਘਰ ਪੈ ਜਾਊਗਾ ਅਸੀਂ ਬਿਨਾਂ ਘਰ ਤੋਂ ਬੈਠੇ ਹੁਣ ਬਹੁਤ ਜ਼ਿਆਦਾ ਔਖਾ ਮੈਂ ਜੱਸੀ ਤੋਂ ਦੋ ਗੇੜੇ ਲਵਾ ਦਿੱਤੇ ਮੈਂ ਉੱਧਰ ਸਾਈਡ ਥੱਲੋਂ ਆ ਚੱਕ ਕੇ ਲਿਆਈ ਜੱਸੀ ਕਹਿੰਦੀ ਭਾਈ ਮੈਨੂੰ ਹਾਂਜੀ ਉੱਥੇ ਤਾਂ ਅੱਗ ਵਰਸਦੀ ਹੈ ਡੇ ਟਾਈਮ ਤਾਂ ਜੀ ਉੱਥੇ ਦਿਨ ਦੇ ਟਾਈਮ ਤਾਂ ਇੰਨੀ ਅੱਗ ਵਰਸਦੀ ਹੈ ਰਾਤ ਨੂੰ ਉੱਥੇ ਮੌਸਮ ਵਧੀਆ ਹੋ ਜਾਂਦਾ ਚਾਦਰਾਂ ਠੰਡੀਆਂ ਹੋ ਜਾਂਦੀਆਂ ਰਾਤ ਨੂੰ ਤੁਹਾਨੂੰ ਠੰਡ ਲੱਗਦੀ ਹੈ ਹੋਰ ਸਭ ਪੌੜੀਆਂ ਕਦੇ ਬਾਥਰੂਮ ਵਾਲੀਆਂ ਪੌੜੀਆਂ ਚੜ੍ਹ ਗਈ ਕਦੇ ਕਿਚਨ ਵਾਲੀਆਂ ਪੌੜੀਆਂ ਚੜ੍ਹ ਗਈ ਕਦੇ ਆ ਉੱਤਰ ਕੇ ਅਸੀਂ ਗੇੜੇ ਲਾਉਂਦੇ ਫਿਰਦੇ ਹਾਂ ਜਦੋਂ ਉੱਧਰ ਨੂੰ ਜਾਂਦੇ ਹਾਂ ਇੰਨਾ ਮਿੱਟੀ ਘੱਟੇ ਵਿੱਚ ਦੀ ਜਾਂਦੇ ਹਾਂ ਨਾ ਫਿਰ ਆਪਾਂ ਨੂੰ ਪੌੜੀਆਂ ਲਾ ਕੇ ਦੇ ਦੇਣਗੇ ਜੋ ਕੰਧਾਂ ਉੱਚੀਆਂ ਕਰੀਆਂ ਆਪਾਂ ਨੂੰ ਪਹਿਲਾਂ ਪੌੜੀਆਂ ਦਾ ਇੰਤਜ਼ਾਮ ਕਰਕੇ ਦੇਣਗੇ ਇਹ ਮੂਰਲੀ ਕੰਧ ਨਹੀਂ ਨਿਕਲਦੀ ਮੂਰਲੀ ਤਾਂ ਬਰਾਂਡਾ ਕੋਲੇ ਜਾਣਗੇ ਤਾਂ ਦੋ ਮੂਰਲੀ ਕੰਧ ਨਹੀਂ ਨਿਕਲਦੀ ਉਹ ਤਾਂ ਸਿਰਫ ਨਿਉਂ ਕੱਢੀ ਆ ਅਸੀਂ ਦੇਖ ਲਓ ਬਿਨਾਂ ਘਰ ਤੋਂ ਬੈਠੇ ਹੋ ਨਾ ਹਰੇਕ ਬੰਦੇ ਦਾ ਆਪਣਾ ਬੈਡਰੂਮ ਹੁੰਦਾ ਵੀ ਅਲਾ ਥੋੜ੍ਹਾ ਟਾਈਮ ਰੈਸਟ ਆਪਾਂ ਆਪਣੇ ਬੈਡਰੂਮ 'ਚ ਕਰ ਲਈਏ ਉੱਧਰ ਜਾਣ ਨੂੰ ਨਹੀਂ ਗਰਮੀ ਲੱਗਦੀ ਹੈਗੀ ਪਤਾ ਨਹੀਂ ਤੁਸੀਂ ਘਰ ਬਣੂਗਾ ਛੇਤੀ ਛੇਤੀ ਬਣ ਜੂ ਬਸ ਇੱਥੇ ਸਾਡਾ ਤਾਂ ਇਹੀ ਬੈਡਰੂਮ ਹੈ ਇਹੀ ਸਾਰਾ ਕੁਛ ਇੱਥੇ ਜਾਂ ਸਾਈਡ ਥੱਲੇ ਇੱਧਰ ਮੰਜਾ ਡਾ ਲੈਂਦੇ ਹਾਂ ਜੀ ਇੱਥੇ ਰੋਟੀ ਪਾਣੀ ਅਸੀਂ ਇੱਥੇ ਬਾਹਰ ਖਾ ਲੈਂਦੇ ਹਾਂ ਇੱਥੇ ਬਹੁਤ ਵਧੀਆ ਹਵਾ ਆਉਂਦੀ ਹੈ ਜਦੋਂ ਉੱਚਾ ਹੋ ਗਿਆ ਤਾਂ ਹੋਰ ਵੀ ਹਵਾ ਆਏਗਾ ਕਿਉਂਕਿ ਖੁੱਲ੍ਹਵਾ ਰਹਿਣਾ ਉੱਧਰਲੇ ਵੀ ਹਵਾ ਆਉਂਦੀ ਹੈ ਇੱਧਰੋਂ ਆਉਂਦੀ ਹੈ ਤਾਂ ਇੱਧਰੋਂ ਵੀ ਹਵਾ ਆਉਂਦੀ ਹੈ ਚਲੋ ਠੀਕ ਹੈ ਜੀ ਆਪਾਂ ਰੋਟੀ ਪਾਣੀ ਸਬਜ਼ੀ ਦੀ ਕਰ ਲਈਏ ਤਿਆਰੀ ਫਿਰ ਮਿਲਦੇ ਹਾਂ ਮਾਸਟਰ ਜੀ ਨੇ ਪੁੱਛਦੇ ਆ ਵੀ ਕਣਕ ਕੁਣਕ ਜੀ ਭਰਦੇ ਨੇ ਵੀ ਸਾਨੂੰ ਖਾਣ ਪੀਣ ਨੂੰ ਲੈ ਕੇ ਆਓ ਅਤੇ ਇੱਕ ਤੁਹਾਡੇ ਲਈ ਹੋਰ ਖੁਸ਼ੀ ਵਾਲੀ ਖਬਰ ਹੈ ਅਤੇ ਉਹ ਆਪਾਂ ਰੋਟੀ ਪਾਣੀ ਖਾ ਲਈਏ ਅਤੇ ਤੁਹਾਨੂੰ ਫਿਰ ਦੱਸਦੇ ਹਾਂ ਕਿ ਖੁਸ਼ੀ ਵਾਲੀ ਖਬਰ ਹੈ ਠੀਕ ਹੈ ਲਓ ਜੀ ਕੱਦੂ ਦੀ ਸਬਜ਼ੀ ਆਪਾਂ ਕਰ ਲਈਏ ਤਿਆਰ ਦੁੱਧ ਪਾ ਦਿੱਤਾ ਹੈਗਾ ਦੁੱਧ ਨੂੰ ਉਬਾਲੀ ਆ ਗਈ ਫਿਰ ਆਪਾਂ ਰੋਟੀ ਪਕਾ ਲਾਂਗੇ ਅੱਜ ਮੇਰਾ ਬਿਨਾਂ ਦੁੱਧ ਵਾਲੀ ਖਾਣ ਨੂੰ ਜੀ ਕਰਦਾ ਸੀ ਮੈਂ ਇੱਕ ਕਟੋਰੀ ਅੱਧੀ ਕੱਢ ਲਈ ਹੈ ਠੀਕ ਹੈ ਕੌਲੀ ਕਟੋਰੀ ਹੁੰਦੀ ਦਾ ਵਰਡ ਦੁੱਧ ਉੱਬਲ ਜਾਣਗੇ ਭੁੱਖ ਲੱਗ ਰਹੀ ਰੋਟੀ ਖਾਂਦੇ ਟਾਈਮ ਕੀ ਹੋ ਗਿਆ 20 ਮਿੰਟ ਰਹਿੰਦੇ ਨੇ 2 ਵਜਣ 'ਚ ਦੁੱਧ ਵਾਲਾ ਕੀ ਆ ਦੁੱਧ ਵਾਲਾ ਕੀ ਆ ਅਸੀਂ ਤਾਂ ਦਬਾਬੇ ਵਾਲੇ ਵੀ ਖਾਣ ਲਾ ਤੇ ਸੱਚੀ ਵੀ ਕਹਿੰਦੇ ਨੇ ਕਹਿੰਦੇ ਬਹੁਤ ਸਵਾਦ ਲੱਗਦੇ ਦੁੱਧ ਵਾਲੀਆਂ ਤੋਰੀਆਂ ਅਤੇ ਦੁੱਧ ਵਾਲਾ ਕੀ ਆ ਜਿਹੜੇ ਦਬਾਬੇ ਵਾਲੇ ਕਹਿੰਦੇ ਸੀ ਨਾ ਜੀ ਕੌਣ ਪਾਉਂਦਾ ਕੱਦੂ ਦੇ ਵਿੱਚ ਦੁੱਧ ਕੌਣ ਪਾਉਂਦਾ ਤੋਰੀਆਂ ਵਾਲੀ ਦੁੱਧ ਸਾਡੇ ਵਾਲੇ ਮਾਲਵੇ ਵਾਲੇ ਕਿਵੇਂ ਕੱਦੂ ਬਣਾਈਏ ਦੁੱਧ ਹੀ ਨਹੀਂ ਹੈਗਾ ਘਰ ਦਾ ਦੁੱਧ ਨਹੀਂ ਕੀ ਕਰੀਏ ਬਾਖੜੇ ਦੁੱਧ ਬਣਾਉਣੀ ਕੱਦੂ ਬਣਦਾ ਕਿਵੇਂ ਤੋਰੀਆਂ ਬਣਾਈਏ ਮੱਝ ਦਾ ਦੁੱਧ ਜਮ੍ਹਾਂ ਸੁੱਕ ਗਈ ਲੈ ਮੁੱਲ ਦੇ ਦੁੱਧਾਂ ਨਾਲ ਕਿੱਥੇ ਕੱਦੂ ਬਣਦੇ ਨੇ ਸਾਡੇ ਵਾਲਾਂ ਦਾ ਐਂ ਪੁੱਠਾ ਦਿਮਾਗ ਹੈ ਆਹ ਕਦੋਂ ਖੋਲਿਆ
ਅੱਗੇ ਨਾ ਸਾਡੀ ਇਹ ਗੱਲ ਰਸੋਈ ਬਹੁਤ ਜ਼ਿਆਦਾ ਤਪਦੀ ਹੁੰਦੀ ਸੀ, ਹੁਣ ਇਹਦੇ ਤਪਣੋਂ ਹਟ ਗਈ। ਇਹਦਾ ਕਾਰਨ ਇਹ ਹੈ ਜੀ, ਇਹਦੇ ਉੱਪਰ ਇੱਕ ਲੈਂਟਰ ਹੋਰ ਪੈ ਗਿਆ, ਉਹਦੇ ਉੱਪਰ ਦੀ ਜਾਮਣ ਹੋ ਗਈ, ਰਸੋਈ 'ਚ ਸੇਕ ਮਾਰਨੋਂ ਘੱਟ ਗਿਆ। ਅੱਗੇ ਬਾਹਲਾ ਸੇਕ ਮਾਰਦਾ ਹੁੰਦਾ, ਪਹਿਲਾਂ ਨਾ ਫਰਕ ਪੈ ਗਿਆ। ਫਿਰ ਆਪਾਂ ਇਹ ਵਾਲਾ ਰਸੋਈ ਦਾ ਦਰਵਾਜ਼ਾ ਬੰਦ ਕਰਕੇ ਇਧਰਲੇ ਪਾਸੇ ਖੋਲ੍ਹ ਲਾਂਗੇ ਜਿਹੜਾ ਆਪਣਾ ਇਹ ਭਰਾਂਡਾ ਛੱਤੇ ਹੈਗਾ, ਫਿਰ ਹੋਰ ਵੀ ਫਰਕ ਪੈ ਜੂਗਾ। ਲਓ ਜੀ, ਦੁੱਧ ਨੂੰ ਆ ਗਈ ਆਵਾਜ਼, ਮਲਾਈ ਵੀ ਆ ਗਈ ਹੈ ਦੁੱਧ 'ਤੇ। ਗੈਸ ਕਰਕੇ ਬੰਦ, ਰੋਟੀ ਖਾ ਲਈਏ। ਲਓ ਜੀ, ਆਪਾਂ ਰੋਟੀ ਲਾ ਤੂੰ ਕਰਦੇ ਆ। ਰੋਟੀ ਪਾਣੀ ਆਪਾਂ ਖਾ ਲਿਆ, ਸਪੈਸ਼ਲ ਚੀਜ਼ ਸੀ ਉਹਦਾ ਇੰਤਜ਼ਾਰ ਖਤਮ ਹੋ ਗਿਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਮੈਂ ਅਤੇ ਮਾਸਟਰ ਜੀ ਗਏ ਜੀ ਬਾਜ਼ਾਰ, ਉੱਥੇ ਸਾਨੂੰ ਫੋਨ ਆ ਰਿਹਾ ਵੀ ਤੁਹਾਡਾ ਪਾਰਸਲ ਆਇਆ ਪਿਆ। ਮੈਂ ਕਿਹਦਾ ਪਾਰਸਲ ਆ ਗਿਆ, ਮੈਂ ਮਾਸਟਰ ਜੀ ਨੂੰ ਕਿਹਾ ਵੀ ਮੈਂ ਨਾ, ਕਹਿੰਦੇ ਤੁਸੀਂ ਕੁਛ ਔਡਰ ਕਰਿਆ ਸੀ, ਮੈਂ ਨਾ ਤਾਂ ਸਾਡਾ ਕੋਈ ਔਡਰ ਸੀ, ਅਤੇ ਕਹਿੰਦੇ ਕਿਸੇ ਨੇ ਨਾਪ ਵਗੈਰਾ ਨਾ ਭੇਜ ਦਿੱਤਾ ਹੋਵੇ। ਵੀ ਕਈ ਵਾਰੀ ਕਸਟਮਰ ਮੈਥੋਂ ਨਾ ਉਹ ਲੈ ਲੈਂਦੇ ਨੇ ਜੀ, ਐਡਰੈਸ ਲੈ ਲੈਂਦੇ ਨੇ ਨਾਪ ਭੇਜਣ ਵਾਸਤੇ, ਤੁਸੀਂ ਸਾਡੇ ਨਾਪ ਦੇ ਸੂਟ ਬਣਾ ਕੇ ਦੇ ਦਿਓ, ਜਾਂ ਵੀ ਕਈ ਵਾਰੀ ਕੋਈ ਕਟਿੰਗਾਂ ਭੇਜਦਾ, ਕੋਈ ਦੁਪੱਟੇ ਭੇਜ ਦਿੰਦਾ ਹੈ ਨਾ, ਵੀ ਤੁਸੀਂ ਸਾਡੇ ਸੂਟ ਇਹ ਦੁਪੱਟਿਆਂ ਨਾਲ ਮਿਲਾ ਦਿਓ। ਮੈਂ ਮੈਨੂੰ ਤਾਂ ਪਤਾ ਨਹੀਂ ਵੀ ਕਿਹਦਾ ਪਾਰਸਲ ਆ, ਮੈਂ ਤਾਂ ਬਾਹਰ ਹੀ ਖੜ ਗਈ। ਉਸ ਇੰਨੇ ਥੱਕੇ ਥਕਾਏ ਗਏ ਆਥਣੇ, ਜਦੋਂ ਮਾਸਟਰ ਜੀ ਅੰਦਰ ਗਏ ਤਾਂ ਉਹਨਾਂ ਨੇ ਸਾਡੇ ਹੱਥ ਦੇ ਵਿੱਚ ਇਹ ਫੜਾਇਆ ਜੀ, ਪਾਰਸਲ ਫੜਾਇਆ, ਗਿਫਟ ਫੜਾਇਆ। ਇੰਨੀ ਖੁਸ਼ੀ ਹੋਈ, ਸਾਰੀ ਥਕਾਨ ਲੈ ਗਈ। ਦਿਖਾਉਂਦੇ ਆਪਾਂ ਤੁਹਾਨੂੰ ਕੀ ਹੈ, ਲੈ ਪਰੇ ਕਰੂਗਾ ਜੀ, ਵੀਡੀਓ ਬਣਾ ਲਈ ਮਾੜੀ ਜੀ, ਇਹ ਆਪਦੀ ਰੀਲ ਬਣਾਉਂਗਾ ਅਨਬਾਕਸ ਕਰੂਗਾ ਰਿਪਨ ਜੀ। ਥੈਂਕ ਗੋਡ। ਲਓ ਜੀ, ਤੁਸੀਂ ਸਮਝ ਗਏ ਹੋਵੋਗੇ ਵੀ ਕੀ ਮਿਲਿਆ। ਇਹ ਦੇਖੋ, ਇਹ ਯੂਟਿਊਬ ਵੱਲੋਂ ਆਇਆ ਹੋਇਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਇਹ ਲਓ, ਥੈਂਕ ਯੂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਹ ਦੇਖੋ, ਪਹਿਲਾਂ ਰਿਪਨ ਨੂੰ ਆਪਦੀ ਰੀਲ ਬਣਵਾ ਲੈਂਦੇ, ਬਹੁਤ ਜ਼ਿਆਦਾ ਧੰਨਵਾਦ। ਇਹ ਆਇਆ ਜੀ ਆਪਾਂ ਨੂੰ ਯੂਟਿਊਬ ਚੈਨਲ ਪੰਜਾਬੀ ਕੋਰਨਰ ਦਾ, ਅਤੇ ਬਹੁਤ ਜ਼ਿਆਦਾ ਖੁਸ਼ ਹਾਂ ਮੈਂ, ਬਹੁਤ ਜ਼ਿਆਦਾ ਹੈਪੀ ਹਾਂ। ਦਰਵਾਜ਼ਾ ਬੰਦ ਕਰਿਓ, ਚਲਾ ਲਈ ਮੈਨੂੰ ਮਸ਼ੀਨ ਜੀ। ਇਹ ਦੇਖੋ, ਜਿਹੜੇ ਕਹਿੰਦੇ ਨੇ ਹੈ ਨਾ ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਲੇਡੀਜ਼ ਕੁਛ ਨਹੀਂ ਕਰ ਸਕਦੀਆਂ, ਅਤੇ ਜਿਹੜਾ ਇਹ ਜੋ ਸੋਸ਼ਲ ਮੀਡੀਆ ਦਾ ਪਲੇਟਫਾਰਮ ਆ, ਇਹ ਬਹੁਤ ਜ਼ਿਆਦਾ ਐਜੂਕੇਟਡ ਲੋਕਾਂ ਵਾਸਤੇ ਆ, ਬਹੁਤ ਜ਼ਿਆਦਾ ਮਾਡਰਨ ਲੋਕਾਂ ਵਾਸਤੇ ਆ, ਕੁਛ ਨਹੀਂ ਹੈਗਾ ਜੀ। ਬਸ ਤੁਹਾਡੇ ਵਿੱਚ ਨਾ ਮਿਹਨਤ ਕਰਨ ਦੀ ਲਗਨ ਹੋਣੀ ਚਾਹੀਦੀ ਆ। ਅਗਰ ਤੁਸੀਂ ਮਿਹਨਤ ਕਰ ਗਏ ਅਤੇ ਆਪਣੇ ਸਟੈਂਡ 'ਤੇ ਰਹੇ, ਫਿਰ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਹੁਤ ਜ਼ਿਆਦਾ ਧੰਨਵਾਦ ਜੀ। ਅਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੂੰਗੀ ਹੈ ਨਾ, ਜਦੋਂ ਮੈਂ ਇਹਨੂੰ ਆਪਣੇ ਪੰਜਾਬੀ ਕੋਰਨਰ ਨੂੰ ਆਪਣਾ ਬਿਜ਼ਨਸ ਚੈਨਲ ਬਣਾਇਆ, ਉਦੋਂ ਮੇਰੇ 27-28 ਹਜ਼ਾਰ ਸਬਸਕ੍ਰਾਈਬਰ ਸੀ ਉਹਦੇ ਉੱਪਰ, ਅਤੇ ਹੁਣ 1,04,000 ਹੋ ਗਏ ਨੇ। ਅਤੇ ਇਹ 1,00,000 ਸਬਸਕ੍ਰਾਈਬਰ ਜਦੋਂ ਆਪਾਂ ਕੰਪਲੀਟ ਕਰ ਲੈਂਦੇ ਹਾਂ ਉਦੋਂ ਮਿਲਦਾ ਆਪਾਂ ਨੂੰ ਇਹ ਸਿਲਵਰ ਪਲੇ ਬਟਨ, ਜਦੋਂ ਆਪਣੇ 10,00,000 ਹੋ ਜਾਂਦੇ ਨੇ ਯਾਨੀ ਕਿ 1,000,000 ਹੋ ਜਾਂਦੇ ਨੇ ਜੀ, ਫਿਰ ਗੋਲਡਨ ਮਿਲਦਾ ਹੈਗਾ। ਅਤੇ ਗੋਲਡਨ ਦੇਖੋ ਜੀ, ਪਰਮਾਤਮਾ ਨੇ ਚਾਹਿਆ ਉਹ ਵੀ ਮਿਲੂਗਾ, ਮੈਨੂੰ ਲੱਗਦਾ ਵੀ ਪਿੰਡ ਪੰਜਾਬ ਦੇ ਚੈਨਲ 'ਤੇ ਆਪਾਂ ਨੂੰ ਮਿਲ ਜੂਗਾ। ਪਰ ਬਿਜ਼ਨਸ ਵਾਲੇ ਚੈਨਲ 'ਤੇ ਜੀ ਹੈ ਨਾ, ਇਹ ਜਿਹੜਾ ਹੁੰਦਾ ਆਪਣਾ ਸਿਲਵਰ ਪਲੇ ਬਟਨ ਲੈਣਾ, ਅਤੇ ਬਿਜ਼ਨਸ ਵਾਲੇ ਚੈਨਲ 'ਤੇ ਜੀ ਸਿਲਵਰ ਪਲੇ ਬਟਨ ਲੈਣਾ ਵੀ ਕੋਈ ਸੌਖੀ ਗੱਲ ਨਹੀਂ, ਬਹੁਤ ਮਿਹਨਤ ਵਾਲਾ ਕੰਮ ਹੈ। ਪਰ ਤੁਹਾਡੇ ਸਾਥ ਸਦਕਾ ਜੀ, ਅਤੇ ਮਿਹਨਤ ਸਦਕਾ, ਤੁਹਾਡੇ ਪਿਆਰ ਸਦਕਾ ਆਪਾਂ ਇੱਥੇ ਤੱਕ ਪਹੁੰਚ ਚੁੱਕੇ ਹਾਂਗੇ, ਅਤੇ ਇੰਨੀ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ। ਉੱਪਰ ਆਪਣੇ ਚੈਨਲ ਦਾ ਨਾਮ ਲਿਖਿਆ ਹੈ ਪੰਜਾਬੀ ਕੋਰਨਰ, ਅਤੇ ਇੱਕ ਆਪਾਂ ਨੂੰ ਪਿੰਡ ਪੰਜਾਬ ਦੇ ਚੈਨਲ ਦਾ ਮਿਲਿਆ ਹੋਇਆ ਹੈਗਾ। ਆਪਾਂ ਦੋਨੋਂ ਇਹ ਆਪਣੇ ਅਵਾਰਡ ਨੇ ਜਿਹੜੇ ਪਲੇ ਬਟਨ ਨੇ, ਅਤੇ ਦੋ ਆਪਣੇ ਸਰਟੀਫਿਕੇਟ ਨੇ,
ਚਾਰੋਂ ਨੂੰ ਆਪਾਂ ਫਰੇਮ ਕਰਵਾ ਕੇ ਆਪਾਂ ਆਪਣੀ ਲੋਬੀ ਦੇ ਵਿੱਚ ਜਾਂ ਡਰਾਇੰਗ ਰੂਮ ਦੇ ਵਿੱਚ ਲਾਵਾਂਗੇ ਆਪਣਾ ਘਰ ਬਣ ਗਿਆ ਜਦੋਂ ਕਿਆ ਕਹਿਣੇ ਨੇ ਜੀ ਬਹੁਤ ਜ਼ਿਆਦਾ ਖੁਸ਼ੀ ਆ ਮੈਂ ਕੀ ਕਹਾਂ ਮੇਰੇ ਕੋਲ ਕੋਈ ਵਰਡ ਨਹੀਂ ਮਿਲਦਾ ਅਤੇ ਅੰਦਰੋਂ ਮੈਂ ਇਮੋਸ਼ਨਲ ਵੀ ਹਾਂ ਵੀ ਇਹ ਨਾ ਵੀ ਕੀ ਦੇਖਾਂ ਮੈਨੂੰ ਕੁਛ ਤੁਸੀਂ ਸਮਝ ਆਉਂਦਾ ਮੈਂ ਤੁਹਾਨੂੰ ਕੀ ਕਹਾਂ ਬਸ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੂੰਗੀ ਜੀ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਅਤੇ ਕਦੇ ਨਹੀਂ ਸੋਚਿਆ ਸੀ ਵੀ ਹੈ ਨਾ ਇੱਕ ਸਿੰਪਲ ਘਰ ਦੀ ਘਰ ਦਾ ਕੰਮ ਕਰਨ ਵਾਲੀ ਜਿਹੜੀ ਔਰਤ ਆ ਵੀ ਇੱਥੇ ਤੱਕ ਪਹੁੰਚ ਸਕਦੀ ਹੈਗੀ ਜਿਹਦਾ ਬਸ ਸਿਰਫ ਜ਼ਿੰਦਗੀ ਘਰ ਤੋਂ ਸ਼ੁਰੂ ਹੋ ਕੇ ਘਰ ਤੋਂ ਹੀ ਖਤਮ ਹੁੰਦੀ ਹੈ ਅੱਜ ਲੱਖਾਂ ਦੀ ਗਿਣਤੀ ਵਿੱਚ ਮੈਨੂੰ ਲੋਕ ਜਾਣਦੇ ਨੇ ਪਹਿਚਾਣਦੇ ਨੇ ਜਦੋਂ ਬਾਹਰ ਨਿਕਲਦੇ ਆ ਅਗਲਾ ਪੁੱਛਦਾ ਜੀ ਤੁਸੀਂ ਗੁਰਮੀਤ ਕੌਰ ਹੋ ਤਾਂ ਉਹ ਖੁਸ਼ੀ ਦਾ ਫਿਰ ਉਹ ਖੁਸ਼ੀ ਵੀ ਅਲੱਗ ਹੁੰਦੀ ਹੈ ਹੈ ਨਾ ਜਦੋਂ ਕੋਈ ਬਜ਼ੁਰਗ ਸਿਰ 'ਤੇ ਹੱਥ ਧਰ ਕੇ ਕਹਿਣਾ ਪੁੱਤ ਅਸੀਂ ਤੇਰੀਆਂ ਵੀਡੀਓ ਵੇਖਦੇ ਹਾਂ ਅਸੀਂ ਆਪਣੇ ਪਰਿਵਾਰ ਨਾਲ ਦੇਖਦੇ ਹਾਂ ਮੈਂ ਆਪਣੀਆਂ ਨੂੰਹਾਂ ਨੂੰ ਵੀ ਦਿਖਾਉਣਾ ਹੁੰਦਾ ਹੈ ਨਾ ਵੀ ਉਹ ਦੇਖੋ ਗੁਰਮੀਤ ਕੌਰ ਨੂੰ ਦੇਖੋ ਅਤੇ ਉਹ ਖੁਸ਼ੀ ਵੀ ਅਲੱਗ ਹੁੰਦੀ ਹੈ ਜੀ ਅਤੇ ਮੈਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਵੀ ਪੂਰਾ ਕੰਮ ਹੈ ਨਾ ਆਪਾਂ ਹੁਣ ਤਾਂ ਅੱਗੇ ਵੀਡੀਓ ਆਉਣਗੀਆਂ ਜਿਹੜੀਆਂ ਬਿਲਕੁਲ ਆਪਣੇ ਪੰਜਾਬੀ ਕਲਚਰ ਰਿਲੇਟਡ ਰਹਿੰਦੇ ਹੋਏ ਆਉਣਗੀਆਂ ਅਤੇ ਤੁਹਾਡੇ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਮੇਰੇ ਵਿਊਰਸ ਨੇ ਮੇਰੇ ਸਬਸਕ੍ਰਾਈਬਰ ਨੇ ਕਦੇ ਵੀ ਮੈਂ ਨਿਰਾਸ਼ ਨਹੀਂ ਕਰੂੰਗੀ ਉਹਨਾਂ ਨੂੰ ਦੇਖੋ ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਹੈ ਨਾ ਵੀ ਬਹੁਤ ਜ਼ਿਆਦਾ ਜਿਹੜੇ ਪੇਡ ਪ੍ਰਮੋਸ਼ਨ ਨੇ ਮੈਂ ਠੁਕਰਾ ਦਿੱਤੀਆਂ ਨੇ ਸਿਰਫ ਇਸੇ ਕਰਕੇ ਕੁਛ ਗੱਲਾਂ ਕਰਕੇ ਜਿਹੜੀ ਉਹ ਡੀਲ ਕਰਦੇ ਨੇ ਵੀ ਤੁਸੀਂ ਐਂ ਕਰਨਾ ਐਂ ਕਰਨਾ ਕਿਉਂਕਿ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪੈਸਾ ਸਭ ਕੁਛ ਨਹੀਂ ਹੁੰਦਾ ਹੈ ਨਾ ਪੈਸੇ ਤੋਂ ਉੱਪਰ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਵੀ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਜੇ ਪੈਸਾ ਕਮਾਵਾਂਗੇ ਉਹ ਠੀਕ ਗੱਲ ਨਹੀਂ ਅਤੇ ਬਿਜ਼ਨਸ ਵਾਲੇ ਚੈਨਲ 'ਤੇ ਜਿਹੜਾ ਬਿਜ਼ਨਸ ਵਾਲਾ ਚੈਨਲ ਹੈ ਜੀ ਮੇਰਾ ਬਿਜ਼ਨਸ ਆ ਉਹਦੇ ਵਿੱਚ ਵੀ ਮੈਂ ਇੱਕੋ ਹੀ ਇਹ ਚੀਜ਼ ਸਿੱਖੀ ਹੋਈ ਹੈ ਵੀ ਜੇ ਮੈਂ ਕਿਸੇ ਨੂੰ ਗੁੰਮਰਾਹ ਕਰਕੇ ਨਹੀਂ ਕਦੇ ਵੀ ਪੈਸਾ ਕਮਾਉਣਾ ਜੇ ਤੁਹਾਨੂੰ ਸੂਟ ਦਾ ਰੇਟ ਦੱਸਿਆ ਜੇ ਤੁਹਾਨੂੰ ਨੈਚੁਰਲ ਕਰੇਪ 'ਤੇ ਦੱਸਿਆ ਨੈਚੁਰਲ ਕਰੇਪ 'ਤੇ ਪੈਸੇ ਲਏ ਜਾਣਗੇ ਜਿਹੜੇ ਦੁਪੱਟੇ ਨਾਲ ਦੱਸਿਆ ਉਸ ਦੁਪੱਟੇ ਨਾਲ ਪੈਸੇ ਲਏ ਜਾਣਗੇ ਹੈ ਨਾ ਹੋ ਸਕਦਾ ਜੀ ਕਦੇ ਬਾਈ ਮਿਸਟੇਕ ਆਪਾਂ ਨੂੰ ਦੁਪੱਟੇ ਦਾ ਨਹੀਂ ਪਤਾ ਲੱਗਿਆ ਵੀ ਇਹਦੇ 'ਤੇ ਕੀ ਕੁਛ ਹੋ ਗਿਆ ਹੈ ਨਾ ਉਹ ਗੱਲ ਵੱਖਰੀ ਆ ਪਰ ਇਸ ਤਰ੍ਹਾਂ ਨਹੀਂ ਜੀ ਦੁਖਾਇਆ ਕੁਛ ਹੋਰ ਜਾਊਗਾ ਤੁਹਾਡੇ ਤੋਂ ਪੈਸੇ ਕੁਛ ਹੋਰ ਲਏ ਜਾਣਗੇ ਅਤੇ ਹੁਣ ਤੱਕ ਜਿੰਨਾ ਵੀ ਕੰਮ ਕਰਿਆ ਸਾਰਾ ਇਮਾਨਦਾਰੀ ਦੇ ਨਾਲ ਕਰਿਆ ਅਤੇ ਅੱਗੇ ਵੀ ਪਰਮਾਤਮਾ ਬਖਸ਼ਿਸ਼ ਕਰਦਾ ਰਹੇ ਜੀ ਆਪਾਂ ਇਹ ਕੰਮ ਨੂੰ ਅੱਗੇ ਤੱਕ ਲੈ ਕੇ ਜਾਈਏ ਇਮਾਨਦਾਰੀ ਦੇ ਨਾਲ ਕਰੀਏ ਸਭ ਨੂੰ ਮੈਂ ਲੱਕੀ ਮੰਨਦੀ ਹਾਂ ਜੀ ਕਾਫੀ ਵਾਰ ਜ਼ਿਆਦਾ ਬੁਟੀਕ ਵਾਲੀਆਂ ਭੈਣਾਂ ਨੇ ਹੈ ਨਾ ਸ਼ਹਿਰਾਂ ਦੇ ਵਿੱਚ ਲੱਖਾਂ ਰੁਪਇਆ ਕਰੋੜਾਂ ਰੁਪਇਆ ਲਾ ਕੇ ਹਜੇ ਵਿਹਲੇ ਬੈਠੇ ਨੇ ਹੈ ਨਾ ਮਤਲਬ ਕਿ ਕੰਮ ਘੱਟ ਹੈ ਮੈਂ ਆਪਣੇ ਖੇਤਾਂ ਦੇ ਵਿੱਚ ਬੈਠ ਕੇ ਵੀ ਆਪਣਾ ਖੇਤੀ ਦਾ ਕੰਮ ਵੀ ਕਰਦੇ ਹਾਂ ਅਸੀਂ ਮੱਝਾਂ ਦਾ ਕੰਮ ਵੀ ਕਰਦੇ ਹਾਂ ਘਰ ਦੇ ਕੰਮ ਵੀ ਕਰਦੇ ਹਾਂ ਡੇਲੀ ਵਲੌਗ ਵੀ ਬਣਾਉਣੇ ਆ ਤਾਂ ਵੀ ਪਰਮਾਤਮਾ ਨੇ ਬਹੁਤ ਜ਼ਿਆਦਾ ਬਾਂਹ ਫੜੀ ਹੋਈ ਹੈ ਜੀ ਬਾਂਹ ਫੜ ਕੇ ਰੱਖੀ ਹੋਈ ਹੈ ਅਤੇ ਨਾਲ ਨਾਲ ਰਹਿੰਦੇ ਨੇ ਪਰਮਾਤਮਾ ਸਭ ਤੋਂ ਵੱਡੀ ਗੱਲ ਹੈ ਤੁਹਾਡਾ ਦੂਜਾ ਸਾਥ ਵੀ ਹੈ ਨਾ ਗੱਲ ਹੈ ਜੀ ਤੁਹਾਡਾ ਸਾਥ ਇਸ ਤਰ੍ਹਾਂ ਬਣਿਆ ਰਹੇ ਤਾਂ ਜਦੋਂ ਭੈਣ ਭਾਈਆਂ ਦਾ ਸਾਥ ਹੋਵੇ ਅਤੇ ਪਰਮਾਤਮਾ ਨੇ ਹੱਥ ਫੜਿਆ ਹੋਵੇ ਫਿਰ ਕੋਈ ਵੀ ਰਾਹ ਜਿਹੜਾ ਮੁਸ਼ਕਿਲ ਨਹੀਂ ਹੁੰਦਾ ਬਸ ਮੈਂ ਤਾਂ ਇਹ ਚਾਹੁੰਦੀ ਹੁੰਦੀ ਹਾਂ ਵੀ ਇਨਸਾਨ ਦੇ ਵਿੱਚ ਨਾ ਕਿ ਜਜ਼ਬਾ ਹੋਣਾ ਚਾਹੀਦਾ ਜਦੋਂ ਮੈਂ ਆਪਣੀ ਜੋਬ ਛੱਡੀ ਸੀ ਅਤੇ ਕਿਤੇ ਨਾ ਕਿਤੇ ਤਕਲੀਫ ਮੈਨੂੰ ਵੀ ਸੀ ਨਾ ਵੀ ਜੋਬ ਮੈਂ 19 ਸਾਲ ਤੋਂ ਜੋਬ ਕਰਦੀ ਹੁਣ ਮੇਰੀ ਜੋਬ ਛੁੱਟ ਜੂਗੀ ਪਰ ਮੈਨੂੰ ਆਪਣੇ ਆਪ 'ਤੇ ਵਿਸ਼ਵਾਸ ਵੀ ਸੀ ਵੀ ਮੈਂ ਬਿਜ਼ਨਸ ਦੇ ਵਿੱਚ ਹੋਰ ਵੀ ਕਾਮਯਾਬ ਹੋਊਂਗੀ ਅਤੇ ਪਰਮਾਤਮਾ ਨੇ ਫੈਸਲਾ ਸਹੀ ਵੀ ਕਰਵਾਇਆ ਹੈ ਨਾ ਚਲੋ ਉਹ ਮੇਰੀ ਜੋਬ ਆ ਕਿਸੇ ਹੋਰ ਲੋੜਵੰਦ ਭੈਣ ਨੂੰ ਮਿਲ ਜੂਗੀ ਜਿਹਨੂੰ ਲੋੜ ਹੋਊਗੀ ਅੱਜ ਦੇਖੋ ਮੈਂ ਹੋਰ ਵੀ ਆਪਣੇ ਬਿਜ਼ਨਸ ਕਰਕੇ ਹੋਰ ਵੀ ਕਈ ਭੈਣਾਂ ਨੂੰ ਹੈ ਨਾ ਦੋ ਜਿਵੇਂ ਦੋ ਮੇਰੇ ਕੋਲ ਕੁੜੀਆਂ ਨੇ ਇਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਕਿੰਨੇ ਵਰਕਰ ਨੇ ਟੇਲਰ ਨੇ ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਗਾ ਅਤੇ ਇਸ ਕਰਕੇ ਜੀ ਪਰਮਾਤਮਾ ਨੇ ਬਹੁਤ ਵਧੀਆ ਸਾਥ ਦਿੱਤਾ ਹੈਗਾ ਅਤੇ ਤੁਸੀਂ ਇਹ ਦੇਖ ਲਓ ਵੀ ਜਿਹਨੂੰ ਗੁਰਮੀਤ ਨੂੰ ਕੋਈ ਪਿੰਡ ਤੋਂ ਬਾਹਰ ਕੋਈ ਜਾਣਦਾ ਨਹੀਂ ਸੀ ਅੱਜ ਲੱਖਾਂ ਲੋਕ ਪਹਿਚਾਣਦੇ ਨੇ ਅਤੇ ਇੱਕ ਪਿੰਡ ਪੰਜਾਬ ਦੇ ਵੀ ਇੱਕ ਬ੍ਰਾਂਡ ਬਣ ਚੁੱਕਿਆ ਹੈ ਨਾ ਪਿੰਡ ਪੰਜਾਬ ਦੇ ਚੈਨਲ ਨੂੰ ਫਿਰ ਕਹਿ ਲਓ ਜਦੋਂ ਕੋਈ ਬਾਹਰ ਜਾਂਦਾ ਵੀ ਉਹ ਪਿੰਡ ਪੰਜਾਬ ਦੇ ਵਾਲੇ ਨੇ ਉਹ ਪਿੰਡ ਪੰਜਾਬ ਦੇ ਵਾਲੇ ਨੇ ਅਤੇ ਸਾਰੇ ਯੂਟਿਊਬਰ ਨੇ ਨਾ ਆਪਣੀਆਂ ਗੱਡੀਆਂ ਦੇ ਪਿੱਛੇ ਲਿਖਵਾਇਆ ਹੋਇਆ ਆਪਣੇ ਚੈਨਲ ਦਾ ਨਾਮ
ਪਰ ਲਿਖਵਾਉਣ ਦੀ ਲੋੜ ਨਹੀਂ ਭਾਈ, ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਵੀ ਜਾਂਦੇ ਹਾਂ, ਐਵੇਂ ਕਿਤੇ ਵੀ ਇਹੋ ਜਿਹੀ ਥਾਂ ਵੀ ਨਹੀਂ ਹੈਗੀ, ਹੈ ਨਾ, ਜੇ ਅਸੀਂ ਕਿਤੇ ਵੀ ਜਾਈਏ ਵੀ ਉੱਥੇ ਸਾਨੂੰ ਕੋਈ ਸਾਨੂੰ ਜਾਣ ਪਹਿਚਾਣ ਵਾਲਾ ਨਾ ਮਿਲਿਆ ਹੋਵੇ, ਜਾਂ ਅਸੀਂ ਕਿਸੇ ਸ਼ਹਿਰ 'ਚ ਕਿਸੇ ਦੁੱਖ 'ਚ ਕਿਸੇ ਸੁੱਖ 'ਚ ਜਾਂਦੇ ਹਾਂ ਵੀ ਉੱਥੇ ਸਾਨੂੰ ਕੋਈ ਪਹਿਚਾਣੇ ਨਾ। ਮਾਸਟਰ ਜੀ ਨੂੰ ਪਹਿਚਾਣਦੇ ਨੇ, ਰਿਪਨ ਹੋਰਾਂ ਨੂੰ ਪਹਿਚਾਣਦੇ ਨੇ, ਮਨਵੀਰ ਜੀ ਹੁਣ ਨਾ ਸਲੂਨ ਲੱਗੀ ਹੋਈ ਆ, ਉੱਥੇ ਜੇ ਕੋਈ ਕਸਟਮਰ ਆਉਂਦਾ ਉਹਨੂੰ ਪੁੱਛਦੇ ਵੀ ਤੂੰ ਮਨਵੀਰ ਹੈ, ਅਤੇ ਫਿਰ ਦੇਖੋ ਜੀ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ, ਹੈ ਨਾ। ਇਹ ਮਿਹਨਤ ਦੀ ਕਮਾਈ ਹੈ ਜੀ, ਅਤੇ ਜਿਹਨੂੰ ਆਪਾਂ ਖਰੀਦ ਨਹੀਂ ਸਕਦੇ ਹੈਗੇ, ਤੁਹਾਡੇ ਕੋਲ ਕਿੰਨੇ ਮਰਜ਼ੀ ਪੈਸੇ ਨੇ ਤੁਸੀਂ ਇਹਨੂੰ ਖਰੀਦ ਨਹੀਂ ਸਕਦੇ, ਸਿਰਫ ਤੁਸੀਂ ਇਹਨੂੰ ਆਪਣੀ ਮਿਹਨਤ ਦੇ ਸਦਕਾ ਹਾਸਲ ਕਰ ਸਕਦੇ ਹੋ। ਅਤੇ ਦੋਨੋਂ ਚੈਨਲਾਂ 'ਤੇ ਮੈਂ ਆਪਣਾ ਪਲੇ ਬਟਨ ਮਿਲ ਗਿਆ ਜੀ, ਮੈਨੂੰ ਬਹੁਤ ਬਹੁਤ ਧੰਨਵਾਦ, ਬਹੁਤ ਜ਼ਿਆਦਾ ਥੈਂਕ ਯੂ। ਤੁਸੀਂ ਮੇਰੇ ਫੇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਮੈਂ ਕਿੰਨੀ ਖੁਸ਼ ਹੋਊਂਗੀ, ਬਹੁਤ ਜ਼ਿਆਦਾ ਸ਼ੁਕਰੀਆ ਜੀ, ਕਦੇ ਨਹੀਂ ਸੀ ਸੋਚਿਆ। ਚਲੋ ਹੈ ਨਾ, ਪਿੰਡ ਪੰਜਾਬ ਦੇ ਚੈਨਲ 'ਤੇ ਆ ਕੇ ਲੱਗਿਆ ਸੀ ਵਧੀਆ ਸਾਰਾ ਕੁਛ, ਬਿਜ਼ਨਸ ਵਾਲਾ ਜਦੋਂ ਮੈਂ ਸ਼ੁਰੂ ਕਰਿਆ ਤਾਂ ਐਵੇਂ ਲੱਗਦਾ ਸੀ ਵੀ ਠੀਕ ਹੈ ਵੀ ਆਇਆ ਕਰਨਗੇ ਮਹੀਨੇ 'ਚ, ਹੈ ਨਾ, 5-7 ਸੂਟ, 10 ਸੂਟ, 20 ਸੂਟ, ਐਵੇਂ ਮੰਨਿਆ ਹੋਇਆ ਸੀ ਵੀ ਨਾਲ ਨਾਲ ਮੈਂ ਆਪਣੀ ਜੋਬ ਕਰੀ ਜਾਊਂਗੀ ਅਤੇ ਨਾਲ ਨਾਲ ਮੈਂ ਸੂਟ ਜਿਹੜਾ ਹੋਇਆ ਕਰੂੰਗਾ ਜੀ ਵਰਕਰ ਤੋਂ ਮੈਂ ਕਰਵਾ ਕੇ, ਵਰਕਰ ਵੀ ਉਸ ਟਾਈਮ ਮੇਰੇ ਕੋਲ ਇੱਕੋ ਹੀ ਸੀ ਵੀ ਮੈਂ ਵਰਕਰ ਤੋਂ ਸੂਟ ਕਰਵਾ ਕੇ ਵਰਕ ਬਸ ਅਗਲੇ ਨੂੰ ਜੇ ਕਿਸੇ ਨੇ ਸਿਲਾਈ ਕਰਾਉਣੀ ਹੈ ਦੇ ਦਿਆ ਕਰੂੰ। ਪਰ ਅੱਜ ਮੈਂ USA ਵਾਲੇ ਦੀਦੀ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਉਹਨਾਂ ਨੇ ਮੈਨੂੰ ਕਿਹਾ ਵੀ ਗੁਰਮੀ ਤੂੰ ਕਰ ਲਏਂਗੀ, ਸਾਨੂੰ ਤੇਰੇ 'ਤੇ ਯਕੀਨ ਹੈ ਤੂੰ ਕਰ ਲਏਂਗੀ। ਮੈਂ ਕਿਹਾ ਦੀਦੀ ਵੀ ਨਹੀਂ, ਮੇਰੇ ਤੋਂ ਇਹ ਕੰਮ ਹੋਣਾ ਨਹੀਂ। ਕਹਿੰਦੇ ਸਾਨੂੰ ਤੇਰੇ 'ਤੇ ਯਕੀਨ ਹੈ ਵੀ ਤੂੰ ਮਿਹਨਤ ਵਾਲੀ ਕੁੜੀ ਹੈਗੀ, ਮਿਹਨਤ ਕਰਨ ਵਾਲੀ, ਤੂੰ ਜ਼ਰੂਰ ਬਿਜ਼ਨਸ ਦੇ ਵਿੱਚ ਕਾਮਯਾਬ ਹੋਵੇਂਗੀ, ਬਾਕੀ ਕੱਪੜੇ ਦੀ ਪਰਖ ਹੈਗੀ ਆ, ਹੈ ਨਾ, ਅਤੇ ਬਾਕੀ ਤੈਨੂੰ ਕਢਾਈ ਆਉਂਦੀ ਆ, ਸਿਲਾਈ ਆਉਂਦੀ ਆ, ਵੀ ਤੂੰ ਜ਼ਰੂਰ ਕਾਮਯਾਬ ਹੋ ਜਾਏਂਗੀ। ਅਤੇ ਬਸ ਵਧੀਆ ਜੀ ਸਾਰਾ ਕੁਛ ਪਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਹੋ ਗਿਆ, ਅੱਜ ਇੱਥੇ ਤੱਕ ਪਹੁੰਚਿਆ। ਕਦੇ ਸੋਚਿਆ ਨਹੀਂ ਸੀ, ਹੈ ਨਾ, ਵੀ ਐਵੇਂ ਹੋਵਾਂਗੇ। ਮੈਂ ਤੁਹਾਨੂੰ ਵੀ ਕਹੂੰਗੀ, ਤੁਹਾਡੇ ਵੀ ਕਿਸੇ ਨੂੰ, ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਜੀ, ਕਿਸੇ ਨੂੰ ਵੀ ਦੇਖ ਕੇ ਕੰਮ ਨਾ ਕਰੋ ਵੀ ਫਲਾਨਾ ਉਹ ਬੰਦਾ ਕੰਮ ਕਰਦਾ, ਹੈ ਨਾ, ਮੈਂ ਵੀ ਉਹਨੂੰ ਦੇਖ ਕੇ ਕਰ ਲੈਣਾ, ਉਹ ਕਾਮਯਾਬ ਹੋ ਗਿਆ, ਮੈਂ ਵੀ ਨਹੀਂ। ਜਿਹੜੀ ਤੁਹਾਡੇ ਅੰਦਰ ਕਲਾ ਜੀ, ਜਿਹੜੀ ਚੀਜ਼ ਦਾ ਤੁਹਾਨੂੰ ਨੌਲੇਜ ਹੈ, ਜਿਹੜੀ ਚੀਜ਼ ਦਾ ਤੁਹਾਨੂੰ ਗਿਆਨ ਹੈ, ਤੁਸੀਂ ਉਹਨੂੰ ਪਰਫੈਕਟਲੀ ਕਰ ਸਕਦੇ ਹੋ, ਹੈ ਨਾ, ਤਾਂ ਤੁਸੀਂ ਕਰੋ। ਜਿਵੇਂ ਕਾਫੀ ਭੈਣਾਂ ਨੇ, ਹੈ ਨਾ, ਅਚਾਰ ਬਣਾਉਣ, ਜਿਹੜਾ ਅਚਾਰ ਬਣਾਉਂਦੀਆਂ ਨੇ, ਹੈ ਨਾ, ਤਾਂ ਤੁਸੀਂ ਆਪਣਾ ਅਚਾਰ ਬਣਾ ਸਕਦੇ ਹੋ, ਦੇਖੋ, ਚਾਹੇ ਉਹਨੂੰ ਯੂਟਿਊਬ ਦੇ ਉੱਪਰ ਲਿਆ ਸਕਦੇ ਹੋ, ਸਾਨੂੰ ਵਧੀਆ ਅਚਾਰ ਬਣਾਉਣੇ ਆਉਂਦੇ ਨੇ। ਕਾਫੀ ਭੈਣਾਂ ਦੀ ਕੁਕਿੰਗ ਬਹੁਤ ਵਧੀਆ ਹੈਗੀ, ਤੁਸੀਂ ਇੱਧਰ ਆ ਸਕਦੇ ਹੋ। ਕਾਫੀ ਭੈਣਾਂ ਦੀ ਸਟਿਚਿੰਗ ਬਹੁਤ ਵਧੀਆ, ਕਟਿੰਗ ਸਟਿਚਿੰਗ ਸਿਖਾ ਸਕਦੇ ਹੋ ਯੂਟਿਊਬ ਦੇ ਉੱਪਰ ਆ ਕੇ। ਯੂਟਿਊਬ ਇੱਕ ਐਸਾ ਪਲੇਟਫਾਰਮ ਹੈ ਜੀ, ਜਿੱਥੇ ਆਪਾਂ, ਹੈ ਨਾ, ਲੋਕਾਂ ਦੇ ਜਦੋਂ ਸਾਹਮਣੇ ਹੋਵਾਂਗੇ, ਸਾਨੂੰ ਕੋਈ ਕੰਮ ਕਰਨਾ ਆਉਂਦਾ, ਜਾਂ ਅਸੀਂ ਬੋਲਣ ਦੇ ਵਿੱਚ ਵਧੀਆ, ਸਾਨੂੰ ਜ਼ਰੂਰ ਪਸੰਦ ਵੀ ਕਰਦੇ ਨੇ ਅਤੇ ਸਾਨੂੰ ਕਾਮਯਾਬੀ ਵੀ ਮਿਲਦੀ ਹੈ ਅਤੇ 4 ਪੈਸੇ ਵੀ ਆਉਂਦੇ ਨੇ, ਹੈ ਨਾ, ਜਿਹਦੇ ਨਾਲ ਆਪਾਂ ਆਪਣੀ ਕਬੀਲਦਾਰੀ ਚਲਾਉਂਦੇ ਹਾਂਗੇ। ਬਹੁਤ ਵਧੀਆ ਲੱਗਦਾ, ਖੁਸ਼ੀ ਹੁੰਦੀ ਹੈ। ਅਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਇੱਥੇ ਤੱਕ ਪਹੁੰਚਾਉਣ ਦੇ ਵਾਸਤੇ। ਬਸ ਮੈਂ ਹੁਣ ਪੰਜਾਬੀ ਕੋਰਨਰ ਵਾਸਤੇ 2 ਵੀਡੀਓ ਬਣਾ ਚੁੱਕੀ ਹਾਂ, ਹੁਣ ਇਹ ਵੀ ਥੈਂਕ ਯੂ ਵਾਲੀ ਬਣਾਊਂਗੀ, ਵੀ ਥੈਂਕ ਯੂ ਕਰੂੰਗੀ ਸਾਰਿਆਂ ਦਾ। ਮੁੰਝੇ ਤਾਂ ਆਪਣੇ, ਮੈਨੂੰ ਲੱਗਦਾ ਇਹੀ ਸਬਸਕ੍ਰਾਈਬਰ ਉੱਧਰ ਨੇ ਜੀ, ਕੁਛ ਗੱਲ ਲੱਗ ਵੀ ਹੋਣਗੇ, ਹੈ ਨਾ, ਅਤੇ ਬਹੁਤ ਜ਼ਿਆਦਾ ਖੁਸ਼ੀ ਆ। ਕੱਲ੍ਹ ਨਾ ਕੋਈ ਮੇਰਾ ਨਾ ਸਲਾਮ ਜਾ ਕੇ, ਬਸ ਮੈਂ ਹੰਬੀ ਫਰਾਕ ਹੋਈ, ਮੇਰੇ ਮੂੰਹ 'ਤੇ ਸਮਾਈਲ ਨਾ, ਬਸ ਮੈਨੂੰ ਐਂ ਲੱਗੇ ਵੀ ਜਿਹੜਾ ਕੰਮ ਹੈਗਾ ਕਰਕੇ, ਹੈ ਨਾ, ਅਸੀਂ ਕੱਢਣਾ ਵੀ 8-10 ਥਾਂ ਵੀ ਹੁੰਦਾ ਵੀ ਘਰ ਚਲੇ ਜਾਈਏ, ਛੇਤੀ ਹਨੇਰਾ ਹੋਈ ਜਾਂਦਾ। ਅਸੀਂ ਬਸ ਜਦੋਂ ਮੇਰੇ ਹੱਥ ਦੇ ਵਿੱਚ ਇਹ ਪਲੇ ਬਟਨ ਆ ਗਿਆ, ਸਾਰੀ ਥਕਾਵਟ ਹੈ ਜਿਹੜੀ ਉੱਤਰ ਗਈ, ਵੀ ਸਭ ਕੁਛ ਠੀਕ ਹੈ ਹੁਣ। ਬਹੁਤ ਜਲਦੀ ਆਪਾਂ ਘਰ ਪਊਗਾ, ਫਿਰ ਆਪਾਂ ਉੱਥੇ ਲਾਵਾਂਗੇ ਲੌਬੀ ਦੇ ਵਿੱਚ, ਜਦੋਂ ਸਾਡਾ ਉਹ ਦੂਜਾ ਬਰਾਂਡੇ ਦੇ ਵਿੱਚ ਲੱਗਿਆ ਹੋਇਆ ਸੀ, ਆ ਕੇ ਹਰੇਕ ਪੁੱਛਦੇ ਸੀ ਜੀ ਇਹ ਸੋਡਾ ਅੱਛਾ, ਜੇ ਕੋਈ ਨਵਾਂ ਆਉਂਦਾ ਸੀ, ਹੈ ਨਾ, ਕੋਈ ਜਿਵੇਂ ਮਿਸਤਰੀ ਕਿਸੇ ਨੂੰ ਨਹੀਂ ਪਤਾ, ਅੱਛਾ ਤੁਸੀਂ ਯੂਟਿਊਬ 'ਤੇ ਹੋ, ਤੁਹਾਨੂੰ ਤਾਂ ਮਿਲਿਆ ਹੋਇਆ, ਕਿਹੜਾ ਚੈਨਲ ਹੈ ਜੀ, ਹੁਣ ਆਲਾ ਪੁੱਛਿਆ ਕਿ ਤੁਹਾਡੇ ਕੋਲ, ਅੱਛਾ 2 ਚੈਨਲ ਨੇ, ਉਹਨਾਂ ਦੇ ਮਿਲੇ ਹੋਏ ਨੇ, ਕਿੰਨੀ ਖੁਸ਼ੀ ਵਾਲੀ ਗੱਲ ਹੈ। ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਜ਼ਿਆਦਾ ਥੈਂਕ ਯੂ, ਅਤੇ ਇੱਥੇ ਤੱਕ ਪਹੁੰਚਿਆਂਗੇ। ਅਤੇ ਮੈਨੂੰ ਨਹੀਂ ਲੱਗਦਾ ਹੁਣ ਵੀ ਕਿਸੇ ਵੀ ਬੁਟੀਕ ਵਾਲੇ ਚੈਨਲ ਦੇ ਉੱਪਰ, ਸੂਟਾਂ ਵਾਲੇ ਬਿਜ਼ਨਸ ਵਾਲੇ ਚੈਨਲ ਦੇ ਉੱਪਰ ਇੰਨੇ ਸਬਸਕ੍ਰਾਈਬਰ ਹੋਏ ਹੋਣਗੇ,
ਤੁਸੀਂ ਇੱਥੇ ਤੱਕ ਲੈ ਕੇ ਆਏ ਹੋ ਇੱਕ ਹੈ ਨਾ ਪਿੰਡ ਦੇ ਵਿੱਚੋਂ ਉੱਠੀ ਹੋਈ ਭੈਣ ਨੂੰ, ਨੋਰਮਲ ਨੂੰ, ਜਿਹਨੇ ਕਦੇ ਪਿੰਡ ਤੋਂ ਬਾਹਰ ਪੈਰ ਨਹੀਂ ਧਰਿਆ ਸੀ। ਅਤੇ ਬਸ ਇੱਥੋਂ ਮੇਰਾ ਜਿਹੜਾ ਸਫ਼ਰ ਹੁੰਦਾ ਸੀ 2.5-2 ਕਿਲੋਮੀਟਰ ਸਕੂਲ ਦਾ ਜਿਹੜਾ ਸਫ਼ਰ ਆ, ਸਕੂਟੀ 'ਤੇ ਉੱਥੇ ਗਏ ਜੀ, ਉੱਥੋਂ ਘਰ ਆ ਕੇ ਮੱਝਾਂ ਸਾਂਭ ਲਓ, ਫਿਰ ਉੱਥੇ ਜਾ ਜੋ ਆ ਕੇ ਮੱਝਾਂ ਸਾਂਭ ਲਓ, ਬਸ ਇੰਨਾ ਹੀ ਮੇਰਾ ਸਫ਼ਰ ਸੀ ਅਤੇ ਅੱਜ ਇੱਥੇ ਤੱਕ ਪਹੁੰਚਿਆ। ਬਹੁਤ ਬਹੁਤ ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੋਗ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੋਗ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।